ਕਿਹੜਾ ਪਿੰਡ ਆ ਜੀ ਆਪਣਾ? सर मेरा पिंड है जी शाम 84। ਸ਼ਾਮ 84। ਅੱਛਾ ਅੱਛਾ, ਕਿਆ ਪ੍ਰੋਬਲਮ ਕੀ ਆਈ ਸੀਗੀ ਜੀ? ਸਰ ਮੇਰੇ ਨਾ ਅਲਰਜੀ ਆਪਾਂ ਕਹਿ ਸਕਦੇ ਆ, ਜਿਵੇਂ ਕਿ ਮੇਰੇ ਨੱਕ ਦੇ ਵਿੱਚ ਖਾਜ ਬਹੁਤ ਹੁੰਦੀ ਸੀ ਔਰ ਮੈਂ ਨਹਾ ਨਹੀਂ ਸੀ ਸਕਦਾ। ਨਹਾਉਣਾ ਬੜਾ ਔਖਾ ਸੀਗਾ। ਜਿਵੇਂ ਮੈਂ ਬਾਥਰੂਮ 'ਚ ਵੜਦਾ ਸੀ, ਪਾਣੀ ਦਾ ਇੱਕ ਡੱਬਾ ਸਿਰ ਤੇ ਪਾਉਂਦਾ ਸੀ ਤੇ ਮੈਂ ਛਿੱਕਾਂ ਮੇਰੀਆਂ ਸ਼ੁਰੂ ਹੋ ਜਾਂਦੀਆਂ। ਬਹੁਤ ਜ਼ਿਆਦਾ ਛਿੱਕਾਂ ਆਉਂਦੀਆਂ ਬਹੁਤ ਜ਼ਿਆਦਾ। ਅੱਛਾ। ਔਰ ਤਕਰੀਬਨ ਮੇਰੇ 3-3 4-4 ਜਿਹੜੇ ਰੁਮਾਲ ਸੀ ਨਾ, ਨੱਕ ਚੋਂ ਇੰਨਾ ਕੁ ਨਜ਼ਲਾ ਗਿਰਦਾ ਸੀਗਾ ਕਿ ਮੈਂ 3-3 4-4 ਰੁਮਾਲ ਆਪਣੇ ਕੋਲ ਰੱਖ ਦਿੰਦੇ ਵੀ ਇੱਕ ਪੂਰਾ ਭਿੱਜ ਗਿਆ ਦੂਸਰਾ ਸ਼ੁਰੂ ਕਰ ਲੈਣਾ। ਦੱਸੋ। ਹਾਂ। ਔਰ ਇਸ ਤਰ੍ਹਾਂ ਮੈਂ ਤਕਰੀਬਨ ਪਿਛਲੇ 7 ਸਾਲਾਂ ਤੋਂ ਇਸ ਤਰ੍ਹਾਂ ਹੀ ਮੇਰੇ ਨਾਲ ਚੱਲ ਰਿਹਾ ਸੀ। ਅੱਛਾ ਜੀ। ਡਾਕਟਰਾਂ ਤੋਂ ਜਾ ਕੇ ਜਿਵੇਂ 5-7 ਖੁਰਾਕਾਂ ਲੈ ਲੈਣੀਆਂ, ਮੇਰਾ ਹਫਤਾ 10 ਦਿਨ 20 ਦਿਨ ਲੰਘ ਜਾਂਦੇ ਸੀ। ਫਿਰ ਜਾ ਕੇ ਨੱਕ ਦੀਆਂ ਖੁਰਾਕਾਂ ਲੈ ਲੈਣੀ, ਇਦਾਂ ਕਰ ਕਰਕੇ ਮੈਂ ਟਾਈਮ ਕੱਢਿਆ। ਨਾਲ ਖੰਘ ਵੀ ਆਉਂਦੀ ਸੀਗੀ? ਖੰਘ ਨਹੀਂ ਸੀ ਸਰ, ਮੈਨੂੰ ਉਹਦੀ ਛਿੱਕਾਂ ਔਰ ਮੇਰੇ ਨੱਕ 'ਚ ਖਾਜ ਹੁੰਦੀ ਸੀ, ਉਹਦੇ ਨਾਲ ਮੇਰੀਆਂ ਅੱਖਾਂ ਦੀਆਂ ਜਿਹੜੀਆਂ ਡੁੰਮਣੀਆਂ ਆ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਖਾਜ ਹੁੰਦੀ ਸੀ। ਅੱਛਾ ਅੱਛਾ। ਡਾਕਟਰ ਕੋਲ ਗਿਆ, ਉਹਨਾਂ ਨੇ ਮੇਰਾ ਐਕਸਰੇ ਕੀਤਾ। ਉਹ ਕਹਿੰਦੇ ਜੀ ਵੀ ਤੁਹਾਡਾ ਜਿਹੜਾ ਆ ਨੱਕ ਦਾ ਮਾਸ ਵਧਿਆ ਆ, ਹੱਡੀ ਵੱਧ ਗਈ ਆ ਔਰ ਤੁਹਾਨੂੰ ਜਿਹੜਾ ਆਪਰੇਸ਼ਨ ਕਰਨਾ ਪੈਣਾ। ਅੱਛਾ। ਪਰ ਸਾਡੇ ਰਿਸ਼ਤੇਦਾਰਾਂ ਦੇ ਇੱਕ ਮੁੰਡੇ ਨੇ ਆਪਰੇਸ਼ਨ ਕਰਾਇਆ ਸੀਗਾ। ਆਪਰੇਸ਼ਨ ਕਰਾਉਣ ਤੋਂ ਬਾਅਦ ਵੀ ਉਹਦਾ ਨੁਕਸ 10% ਵੀ ਨਹੀਂ ਗਿਆ। ਨੁਕਸ ਉੱਥੇ ਦਾ ਉੱਥੇ ਹੀ ਖੜਾ ਸੀ, ਜਦ ਕਿ ਉਹਦਾ ਆਪਰੇਸ਼ਨ ਵੀ ਕਰ ਦਿੱਤਾ। ਵੈਸੇ ਤੁਹਾਡੇ ਨੱਕ 'ਚ ਮਾਸ ਤਾਂ ਹੈ ਨਹੀਂ ਵਧਿਆ ਨਾ? ਨਹੀਂ, ਨੱਕ 'ਚ ਮਾਸ ਡਾਕਟਰ ਇਸ ਤਰ੍ਹਾਂ ਕਹਿੰਦੇ ਆ, ਪਰ ਮੈਨੂੰ ਨਹੀਂ ਇਸ ਤਰ੍ਹਾਂ ਲੱਗਦਾ। ਹੈ ਨਹੀਂ ਨਾ? ਤੁਹਾਨੂੰ ਸਾਹ ਦੀ ਕੋਈ ਪ੍ਰੋਬਲਮ ਨਹੀਂ, ਕੋਈ ਰਾਤ ਨੂੰ ਬੰਦ ਨਹੀਂ ਹੁੰਦਾ, ਕੋਈ ਕੁਛ ਨਹੀਂ ਹੈ ਹਨਾ? ਅੱਛਾ, ਫਿਰ ਇਹ ਦਵਾਈ ਤੁਸੀਂ ਕਦੋਂ ਕੁ ਲਈ ਆ? ਇਹ ਸਰ ਮੈਂ ਸਿਰਫ ਅੱਜ ਤੋਂ 15 ਦਿਨ ਪਹਿਲਾਂ ਮੇਰੇ ਇੱਕ ਦੋਸਤ ਨੇ ਭੂੰਗੇ ਸ਼ਹਿਰ ਤੋਂ ਦਵਾ ਲਈ ਸੀ। ਉਹਨੇ ਮੈਨੂੰ ਗਾਈਡ ਕੀਤਾ ਵੀ ਤੂੰ ਯਾਰ ਇਹ ਦਵਾਵਾਂ ਨੂੰ ਛੱਡ ਤੇ ਮੇਰੇ ਨਾਲ ਚੱਲ, ਆਪਾਂ ਹੋਮਿਓਪੈਥਿਕ ਦੀ ਦਵਾ ਲੈਂਦੇ ਆ। ਕੀ ਬਾਤ ਹੈ। ਤੇ ਉਹਨੇ ਮੈਨੂੰ ਮਜਬੂਰ ਵੀ ਕੀਤਾ ਵੀ ਤੂੰ ਹਾਲੇ ਵੀ ਮੇਰੇ ਨਾਲ ਚੱਲ ਕੇ। ਅੱਛਾ ਅੱਛਾ। ਫਿਰ ਮੈਂ ਇਸਨੂੰ ਕਿਹਾ ਯਾਰ ਵੀ ਮੈਂ ਤੇਰੇ ਹਰਿਆਣੇ ਜੋ ਸ਼ਹਿਰ ਚ ਆਉਣਾ, ਮੇਰੇ ਹੁਸ਼ਿਆਰਪੁਰ ਦੇ ਵਿੱਚ ਹੋਮਿਓਪੈਥਿਕ ਦੇ ਡਾਕਟਰ ਬਹੁਤ ਆ। ਤੇ ਚਲੋ ਇੱਥੇ ਮੈਂ ਪਹਿਲਾਂ ਵੀ ਇੱਕ ਵਾਰੀ ਆਇਆ ਸੀਗਾ, ਮੈਨੂੰ ਪਤਾ ਸੀਗਾ। ਠੀਕ ਆ। ਤੇ ਲੱਭਦਾ ਲਭਾਉਂਦਾ ਜਿਹੜਾ ਸੀਗਾ ਮੈਂ ਇੱਥੇ ਪਹੁੰਚ ਗਿਆ। ਔਰ ਮੈਂ ਹਲੇ ਜੀ 15 ਦਿਨ ਦੀ ਦਵਾ ਵੀ ਮੈਂ ਹਲੇ ਤਕਰੀਬਨ ਹਲੇ ਹਫਤੇ 10 ਦਿਨ ਦੀ ਹੀ ਖਾਧੀ ਸੀ। ਠੀਕ ਆ। ਤੇ ਮੈਨੂੰ ਇਸ ਤਰ੍ਹਾਂ ਅੱਜ ਮਹਿਸੂਸ ਹੋ ਰਿਹਾ ਕਿ ਮੈਨੂੰ ਦੁਬਾਰਾ ਦਵਾ ਲੈਣ ਦੀ ਲੋੜ ਨਹੀਂ। ਕੀ ਬਾਤ ਹੈ। ਪਰ ਤੁਸੀਂ ਕਿਹਾ ਸੀਗਾ ਵੀ 2-3 ਮਹੀਨੇ ਯਾਰ ਕੋਰਸ ਕਰ ਲਈਓ। ਬਿਲਕੁਲ ਬਿਲਕੁਲ। ਫਿਰ ਮੇਰੇ ਦਿਮਾਗ 'ਚ ਆਇਆ ਵੀ ਨਹੀਂ ਆਪਾਂ ਹੁਣ ਕਿੱਦਾਂ, ਮਤਲਬ ਰੀਸ਼ਾ ਜਿਹੜੀ ਸਵੇਰ ਨੂੰ ਆਉਂਦੀ ਸੀਗੀ, ਛਿੱਕਾਂ ਆਉਂਦੀਆਂ, ਉਹ ਕੀ ਹਾਲ ਆ ਹੁਣ ਤੁਹਾਡਾ ਇਸ ਵੇਲੇ? ਹੁਣ ਸਰ ਮੈਂ ਬੇਧੜਕ ਹੋ ਕੇ ਨਹਾਉਣ ਜਾਂਦਾ ਆ। ਅੱਛਾ ਜੀ। ਕਿਉਂਕਿ ਮੇਰੇ ਅੰਦਰ ਇੱਕ ਜਿਹੜਾ ਡਾਊਟ ਹੁੰਦਾ ਸੀ ਨਾ ਵੀ ਮੈਂ ਛਿੱਕਾਂ ਹੋ ਜਾਣੀਆਂ, ਉਹ ਮੈਨੂੰ ਹੁਣ ਬਿਲਕੁਲ ਖਤਮ ਆ। ਔਰ ਮੈਂ ਬਹੁਤ ਤਸੱਲੀ ਨਾਲ ਨਹਾਉਂਦਾ ਆ। ਬਿਲਕੁਲ। ਮੇਰੇ ਕੋਈ ਨੱਕ 'ਚ ਖਾਜ ਨਹੀਂ ਹੁੰਦੀ। ਵਾਹ ਜੀ ਵਾਹ। ਨਾ ਮੈਨੂੰ ਕੋਈ ਛਿੱਕ ਆਉਂਦੀ ਆ। ਔਰ ਮੇਰਾ ਕਲੈਰੀਕਲ ਕੰਮ ਸੀ, ਮੈਂ ਸਾਰਾ ਦਿਨ 9 ਤੋਂ 5 ਮੇਰੀ ਧੌਣ ਜਿਹੜੀ ਇਸ ਤਰ੍ਹਾਂ ਥੱਲੇ ਰਹਿੰਦੀ ਸੀ। ਅੱਛਾ ਅੱਛਾ। ਹੁਣ ਮੈਨੂੰ ਨਜ਼ਲਾ ਬਿਲਕੁਲ, ਮਤਲਬ ਮੈਂ ਰੁਮਾਲ ਹੀ ਭੁੱਲ ਜਾਂਦਾ ਜੇਬ 'ਚ ਪਾਉਣਾ। ਇਸ ਤਰ੍ਹਾਂ ਦੀ ਮਤਲਬ ਮਾਲਕ ਦੀ ਕਿਰਪਾ। ਵੈਸੇ ਬੜੀ ਕਲੈਰੀਕਲ ਜੌਬ ਵਾਲੇ ਨੂੰ ਬੜੀ ਪ੍ਰੋਬਲਮ ਸੀਗੀ। ਹਾਂਜੀ। ਔਰ ਫਿਰ ਆ ਪਿੱਛੇ ਕਰੋਨਾ ਕਾਲ ਦੇ ਵਿੱਚ ਤਾਂ ਬਹੁਤ ਹੀ ਮੁਸ਼ਕਲ ਹੋ ਜਾਂਦੀ ਸੀਗੀ, ਕਿਉਂਕਿ ਹਰ ਇੱਕ ਉਹ ਬੰਦਾ ਜਿਹੜਾ ਸੀਗਾ ਜਿਹਨੂੰ ਕਿਸੇ ਨੂੰ ਰੀਸ਼ਾ ਜ਼ੁਕਾਮ ਆ ਤਾਂ ਲੋਕ ਬੜੇ ਡਰਦੇ ਸੀ ਉਹਦੇ ਕੋਲੋਂ, ਹਨਾ? ਜੀ ਹਾਂਜੀ। ਤੇ ਬੜੀ ਪ੍ਰੋਬਲਮ ਸੀਗੀ, ਹਨਾ? ਉਸ ਸਮੇਂ ਦੇ ਵਿੱਚ ਵੀ ਜਿਹੜਾ ਆ ਸਾਨੂੰ ਜੇ ਛਿੱਕ ਆਉਂਦੀ ਸੀ ਤੇ ਅਸੀਂ ਖੁਦ ਡਰ ਜੀਦੇ ਸੀ ਵੀ ਦੂਸਰੇ ਬੰਦੇ ਨੇ ਸਾਡੇ ਬਾਰੇ ਕੀ ਸੋਚਣਾ ਹੈ। ਬਿਲਕੁਲ ਬਿਲਕੁਲ। ਪਰ ਉਸ ਵੇਲੇ ਕੀ ਸੀਗਾ, ਮੈਂ ਡੋਜ਼ ਡਬਲ ਲੈ ਲੈਂਦਾ, ਜਿੱਦਾਂ ਖੁਰਾਕਾਂ ਇੱਕ ਖਾਣੀ ਤਾਂ ਮੈਂ 2 ਖਾ ਲੈਂਦਾ ਸੀ, ਕਿਤੇ ਛਿੱਕ ਨਾ ਆ ਜਾਵੇ। ਨੀਂਦ ਜੀ ਆਉਣ ਲੱਗ ਜਾਂਦੀ, ਫਿਰ ਇਹ ਵੀ ਪੰਗਾ। ਉਹਦੇ ਨਾਲ ਸਾਈਡ ਇਫੈਕਟ ਤਾਂ ਸੀਗੇ ਜੀ ਥੋੜਾ। ਸਭ ਤੋਂ ਵੱਡਾ ਮੇਰੇ ਸਿਰ ਦੇ ਵਿੱਚ ਧੌਲੇ ਜਾਂ ਜਿਹੜਾ ਇੰਨੀ ਛੇਤੀ ਹਲੇ ਮੇਰੀ ਏਜ ਨਹੀਂ ਹੈਗੀ, ਕਿਉਂਕਿ ਮੇਰੇ ਦਿਮਾਗ ਦੇ ਵਿੱਚ ਜਿਹੜਾ ਕੈਮੀਕਲ ਪਾਣੀ ਕਹਿ ਲਈਏ ਉਹ ਸਾਰਾ ਗਿਰ ਕੇ ਆ ਰੀਸ਼ਾ ਨਾਲ ਇਦਾਂ ਹੋ ਜਾਂਦਾ ਆ। ਜੀ ਜੀ। ਚਲੋ ਠੀਕ ਆ। ਹੁਣ ਮਾਲਕ ਦੀ ਕਿਰਪਾ ਆ, ਮੈਂ ਤੁਹਾਡੇ ਕੋਲ ਆਇਆ ਜੀ ਤੇ ਮੈਨੂੰ ਤਾਂ ਬਹੁਤ ਵਧੀਆ ਲੱਗਾ। ਕੀ ਸੁਝਾਅ ਦਵਾਂਗੇ ਜਿਨ੍ਹਾਂ ਨੂੰ ਅਲਰਜੀ ਲੁਰਜੀ ਏਦਾਂ ਛਿੱਕਾਂ ਜ਼ੁਕਾਮ ਆ, ਵੀ ਤੁਹਾਡਾ ਕਿੱਦਾਂ, ਤੁਹਾਡਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਹੋਮਿਓਪੈਥੀ ਬਾਰੇ? ਹੋਮਿਓਪੈਥਿਕ ਬਾਰੇ ਸਰ ਇੱਕ ਤਾਂ ਮੈਂ ਪਹਿਲਾਂ ਇਹ ਜਾਣਕਾਰੀ ਜ਼ਰੂਰ ਦੱਸਣਾ ਚਾਹੁੰਦਾ ਕਿ ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਹੋਮਿਓਪੈਥਿਕ ਦੀ ਦਵਾ ਲਈ ਆ। ਕੀ ਬਾਤ ਹੈ। ਕਿਉਂਕਿ ਇਸ ਪ੍ਰਤੀ ਮੈਨੂੰ ਇਦਾਂ ਲੱਗਦਾ ਆ ਕਿ ਹਾਲੇ ਲੋਕ ਜਾਗਰੂਕ ਘੱਟ ਆ। ਅਸੀਂ ਹਾਲੇ ਵੀ ਉਹੀ ਪਿੰਡਾਂ ਦੇ ਵਿੱਚ ਨਾਲ ਦੇ ਡਾਕਟਰ ਕੋਲ 2-4 ਖੁਰਾਕਾਂ ਲੈ ਕੇ ਇੱਕ ਟਾਈਮ ਨਿਕਲ ਗਿਆ ਜੀ, ਅਸੀਂ ਸੋਚੀਦਾ ਠੀਕ ਹੋ ਗਏ ਆ। ਤੇ ਪਰ ਮੈਨੂੰ ਹੁਣ ਪਤਾ ਲੱਗਾ ਵੀ ਹੋਮਿਓਪੈਥਿਕ ਵੀ ਇੱਕ ਮੈਡੀਸਨ ਹੈ। ਮਤਲਬ ਕਿ ਐਲੋਪੈਥੀ ਦਾ ਤੋੜ ਆ ਜੀ, ਮੈਂ ਤਾਂ ਸਮਝਦਾ। ਬਿਲਕੁਲ ਠੀਕ ਹੈ, ਜਿਵੇਂ ਮੈਂ ਮਹਿਸੂਸ ਕਰ ਰਿਹਾ। ਚਲੋ ਬਹੁਤ ਬਹੁਤ ਸ਼ੁਕਰੀਆ।